वालेकुम, कैसी है मेरी प्यारी प्यारी यूट्यूब फैमिली। तो आज मैं अभी लोगों के घर आई हुई हूँ। ये फियाज भाई किधर क्या पड़ी पहले तो मैंने ये पहन के देखी है। ये ना ऊपर रेड फूल है ना, तो मतलब बिल्कुल मेरे सूट के साथ। अच्छा जी, ये वॉश करने वाली है अभी जो है ना, इस पर डस्ट है तो अम्मी जी को बोलूँगा वॉश कर देंगे। अब मैंने उतार देनी है, ले ही रखो हूँ तुसी घर। अच्छा जी, अब तुसी पूछ रहे थे कि भाई ने भी ला के देना वा मैं कपड़े, तो आ चेक करो। जबरदस्ती कर लो फिर उवे दा उवे है ना। तुहाडा की दिल करदा कि हुण वाशिंग वेयर होनी चाहिए है? नहीं, मेरा तो दिल कुछ भी नहीं कहता। अच्छा ब्लैक बड़ा पाया, बहुत लोगों ने पाए हुए ब्लैक। ब्लैक वाशिंग वेयर तो लूंगा। मेरे तो महंगा ना लियो। अच्छा दो नहीं, हूँ जो बाजी पाने वाला सूट है ना, वो 3,000 वाला, 2,000 वाला हूँ कोई नहीं। मेरा गया 2,000 वाला। तेरे भाई ने एक स्टाफ देखा ब्लैक का, लेकिन बहुत ज्यादा भारा सी। तेरा भाई बहुत भारा कपड़ा पसंद नहीं करता। हां लो जी। अच्छा जी, अम्मी जी अपना लेके आ गए। अम्मी जी कहती मेरा खद्दर दा सूट पे, मैं तो मैनू तो याद भूल गया केड़ा तुहाडा खद्दर दा वाला जिस नु वजह। हाँ जी हाँ जी, ते अम्मी जी ना खद्दर कपड़ा बिल्कुल पसंद नहीं करते है। कलर फिर अम्मी जी थोड़ा वो भी क्या भी तकरीबन ही रल मिल हो जाने। मेरे तो जेब च नहीं है थोड़ा सूट पिया वा, तो देख लें हम यदा की बनता की बनता। अपनी जगह सोना ते वो अपनी जगह सोना वा है तो कूड़ा शिलिंग करके मिल लगता होर भी हो जाएगा। हाँ फियाज भाई, हाँ जी, क्या एक बार पा लेने होंगे आ तो सर्दियों ला। हाँ जी, मोटर नहीं कहते सी खद्दर है तो मैं खद्दर नहीं पसंद है। चार दिन पाया बाद दे दियो किसी। हाँ जी, ये तो प्यारा लगना। नहीं मैंने वो डिजाइन बहुत सोहना सी, फिर मैं ले लिया सी। इतना तो सोहना सूट है, इतना प्यारा प्रिंट है। ते फिर आ देखो बाजू भी है, बेलां वाले बाजू ने इहदे। हाँ जी, ते बाकी इहदा दुपट्टा भी बहुत सोहना बेलां वाला। ते अम्मी मैनूं कहंदे सी मेरा पिया, मैं कहा मैं थोड़ा जिहड़ा कद्दा सूट हैगा सी के जाणा वा, मेरा घर कोई नहीं टाइम लगता हैगा। ते ए दी बैक साइड आ, ते कलर ए भी ते ओ भी तकरीबन ही मेरा ख्याल आ जिहड़ा रलदे मिलदे जिहड़ा दूसरा जिहड़ा वा ना शिलिंग कीता। अच्छा, जिहड़ा प्यारा लगदा ओह तुसीं रख लो। जिन्होंने पाना मेनू कोई पता नहीं। बुरश नहीं मार सकती क्योंकि जोड़ां दी मरीज हैगी आ। बुरश तो मार रही है, मशीन च लटके धो लई है। हां जी, अच्छा। ते मशीन च धोते कपड़े खराब हो जांदे, मैनूं तां पूरा पसंद नहीं। अक्सर मैं तां गया सी इक जैसी शॉपिंग करदी आ, जिहड़ा हल्के रंग आया मशीन च बदल नहीं निखर दिंदा। ओए किन्ना पसीना आया पिया वा, आ जा मैं भी। ते असी ना अक्सर मैं ते अम्मी जी ना कपड़े ओ मेरा स्टैंड दे करके चेयर रखा मिलदा, एक जैसी शॉपिंग बच्चियां दी करदे, लेकिन ए मशीन च धोनियां इन्ने रंग खराब हो जांदे। मैं आपदे धोनियां, तेरे नाल तां मशीन दा बहुत फर्क है। नाले मैं हाथ नाल भी धोनी, ओवें नहीं धोनी। बाजी मैं भी हुण ना नवे कपड़े हाथ दे धोनी आ, नाले मैं एवें धोनी। भाई मैं वैसे ने सारे कपड़े मेरे खराब करके ना सीखिया वा किवें कपड़े धोने। मैं नहीं, मैं जेड़ा नवा सूट है ना, कसम खुदा दी खा के को भी नहीं मशीन लांदी आ। अपनी कबर च पैना हर बंदे। अच्छा हुण चुप करियो, जदों भावे मैं शुरू शुरू च कपड़े धोन लगी मेरे कपड़े खराब किते,
ਭਾਵੇਂ ਮੈਂ ਵੀ ਤਾਂ ਧੋਣ ਦਾ ਕੀ ਤਰੀਕਾ ਉਹ ਸੁੱਕੇ ਤੇ ਐਵੇਂ ਉਹ ਸਰਫ ਸਿੱਟ ਕੇ ਨਾ ਐਵੇਂ ਉਹ ਵਿੱਚ ਸਰਫ ਫਸ ਜਾਂਦਾ ਨਹੀਂ ਯਾਰ ਬੰਦਾ ਨਹੀਂ ਪਤਾ ਬਾਜੀ ਕੋਈ ਏਡੀ ਗੱਲ ਨੀ ਆਉਂਦੀ ਬੰਦਾ ਗਲਤੀ ਮੰਨ ਜਾਂਦਾ ਪਰ ਮੈਂ ਵਿੱਚ ਦੀ ਇਹ ਗਲਤੀ ਮੰਨਦੀ ਨੀ ਲੇਕਿਨ ਮੇਰੇ ਜ਼ਿਹਨ ਚ ਨੀ ਸੀ ਅੰਮੀ ਦਾ ਸੂਟ ਲਿਆ ਪਿਆ ਇਸ ਕਲਰ ਦਾ ਮੈਂ ਗੱਲ ਦੱਸਾਂ ਮੈਂ ਤਾਂ ਜ਼ਿੰਦਗੀ ਚ ਇੱਕ ਵਾਰੀ ਉਹ ਖੱਦਰ ਜਿਹਾ ਲੈ ਲਿਆ ਸੀਗਾ ਓਡਾ ਮੋਟਾ ਖੱਦਰਾ ਹੀ ਲੈ ਲਿਆ ਸੀ ਕੋਈ ਐਵੇਂ ਸੀ ਜਿਵੇਂ ਖੇਸ ਹੁੰਦਾ ਕੁਛ ਮੈਂ ਤਾਂ ਉਸ ਬਾਅਦ ਤੋਬਾ ਕਰ ਲਈ ਅੱਛਾ ਚਲੋ ਸੁਬਹ ਨੂੰ ਡਿਸਾਈਡ ਕਰਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ ਇਹਦਾ ਦੇਖੋ ਗਲੇ ਛੱਲੇ ਦਾ ਵੀ ਡਿਜ਼ਾਇਨ ਆ ਸੂਟ ਤੇ ਆ ਵੀ ਸੋਹਣਾ ਮੋੜਨ ਨੂੰ ਦਿਲ ਕੋਈ ਨਹੀਂ ਕਰਦਾ ਹੈਗਾ ਸਿਰਫ ਇਹ ਪ੍ਰਿੰਟ ਦੀ ਵਜ੍ਹਾ ਤੋਂ ਅਸੀਂ ਲਿਆ ਸੀਗਾ ਕਿ ਪ੍ਰਿੰਟ ਸੋਹਣਾ ਹੈਗਾ ਤੇ ਅੰਮੀ ਨੂੰ ਪਾਇਆ ਵੀ ਸੋਹਣਾ ਲੱਗੂਗਾ ਸਾਡੀ ਅੰਮੀ ਜੀ ਦਾ ਕੰਮ ਹੀ ਨੀ ਮੁੱਕੇ ਹੈਗੇ ਅੱਗ ਪਾਣੀ ਵਾਲੇ ਨਹੀਂ ਤਾਂ ਲੋਕਾਂ ਦੀਆਂ ਮਾਈਆਂ ਲਾਈਟ ਲਾਈਟ ਕਰ ਪਾਇਆ ਬੁੱਤੇ ਦਾ ਸੋਹਣਾ ਸਾਲ ਜਦੋਂ ਅੰਮੀ ਚੱਲ ਗਏ ਨਾ ਮੇਰੇ ਘਰ ਉੱਥੇ ਅੰਮੀ ਜੀ ਦੇ ਕੰਮ ਕਰ ਦੇਣੇ ਮੈਂ ਸਾਰਾ ਦਿਨ ਕੰਮ ਕਰਨਾ ਸ਼ਹਿਰ ਦੀ ਰਹਿੰਦੇ ਕਿ ਕਈ ਖਾਲਾ ਸੀਗੀਆਂ ਉਹਨਾਂ ਨੇ ਆਣਾ ਹਲਕੇ ਹਲਕੇ ਕੱਪੜ ਪਏ ਸਾਫ਼ ਸੁਥਰੇ ਉਹਨਾਂ ਨੇ ਬਸ ਪੱਕੀ ਪਕਾਈ ਖਾਣੀ ਤੇ ਉਹ ਫਿਰ ਉਹਨਾਂ ਦੇ ਗੰਦੇ ਨੀ ਹੁੰਦੇ ਹੈਗੇ ਉਹਨਾਂ ਦੇ ਗੰਦੇ ਤੇ ਇਸ ਕਰਕੇ ਅੰਮੀ ਜੀ ਫਿਰ ਥੋੜ੍ਹਾ ਜਿਹਾ ਕਹਿੰਦੀ ਆ ਕਿ ਜਿਹੜੇ ਹਲਕੇ ਨੇ ਮੇਰੇ ਕੋਲ ਧੋ ਨਹੀਂ ਹੁੰਦੇ ਹੈਗੇ ਬੁਰਸ਼ ਨਹੀਂ ਫੇਰ ਸਕਦੇ ਅੰਮੀ ਜੀ ਤੁਸੀਂ ਗਿਫਟ ਲੈ ਕੇ ਆਏ ਹਾਂ ਅੱਜ ਤਾਂ ਭਾਜੀ ਇੱਕ ਨਾ ਘਰ ਬਣਾਇਆ ਵਾ ਅੱਛਾ ਤੇ ਉਹਨਾਂ ਵਾਸਤੇ ਨਾ ਗਿਫਟ ਆਂਦੇ ਸੀ ਉਹਨਾਂ ਨੂੰ ਦੇਣੇ ਆ ਅੱਛਾ ਅੱਛਾ ਹਾਂਜੀ ਜਾਣਾ ਅੰਮੀ ਜੀ ਨੂੰ ਸੁਬਹ ਅੱਛਾ ਜੀ ਅੱਜ ਮੇਰੇ ਖਿਆਲ ਅੰਮੀ ਜੀ ਤਿਆਰ ਹੀ ਬੈਠੇ ਸੀਗੇ ਉਧਰੋਂ ਅਸੀਂ ਆ ਗਏ ਹਾਂਜੀ ਫੇਰ ਨਹੀਂ ਗਏ ਨਹੀਂ ਤਾਂ ਅੰਮੀ ਜੀ ਨੂੰ ਦੇ ਕੇ ਆਣੇ ਸੀ ਹਾਂ ਤੇ ਫਿਰ ਅੰਮੀ ਜੀ ਰਹਿ ਗਏ ਹੁਣ ਸੁਬਹ ਅੰਮੀ ਜੀ ਜਾਣਗੇ ਤੇ ਮੇਰੇ ਖਿਆਲ ਆਈ ਦੇਖੋ ਖੋਲ ਲੈਣਾ ਉੱਤੇ ਜੀ ਮੈਂ ਕਹਿੰਦੀ ਚੱਲ ਨਾ ਹੀ ਖੋਲੀ ਚਲ ਮਾੜਾ ਜਿਹਾ ਖੋਲ ਲੈਂਦੇ ਆ ਫਿਰ ਤੁਹਾਡੀ ਗੰਢ ਜੀ ਨਾਲ ਆ ਜਾਓ ਗੰਢੇ ਤੇ ਜਿਹੜਾ ਅੱਛਾ ਜੀ ਮੇਰੇ ਖਿਆਲ ਇਹ ਕਸਟਰਡ ਸੈਟ ਹੈ ਹਨਾ ਹਾਂਜੀ ਚੀਨੀ ਚ ਆ ਨਾ ਪਤਾ ਨਹੀਂ ਅਸੀਂ ਖੋਲ ਕੇ ਨਹੀਂ ਚੈੱਕ ਕੀਤਾ ਅੱਛਾ ਜੀ ਇਹ ਕਸਟਰਡ ਸੈਟ ਆ ਤੇ ਇਹ ਚ ਮੇਰਾ ਖਿਆਲ ਵਾਟਰ ਸੈਟ ਆ ਅੱਛਾ ਜੀ ਐਵੇਂ ਦੇ ਗਿਫਟ ਹੁੰਦੇ ਆ ਅਕਸਰ ਪਤਾ ਕੀ ਆ ਲੋਕ ਘਰ ਵਾਸਤੇ ਗਿਫਟ ਲੈ ਕੇ ਜਾਣਗੇ ਨਾ ਉਹ ਨਿੱਕੀਆਂ ਨਿੱਕੀਆਂ ਸੀਨਰੀਆਂ 150-150 ਵਾਲੀਆਂ 200-200 ਵਾਲੀਆਂ ਯਾਰ ਕੋਈ ਚੀਜ਼ ਦਵੋ ਪਰਲੇ ਦੇ ਕੰਮ ਵੀ ਆਵੇ ਕੋਈ ਉਦੋਂ ਦਾ ਰਿਵਾਜ਼ ਸੀ ਉਦੋਂ ਰਿਵਾਜ਼ ਸੀ ਨਾਲੇ ਸਾਨੂੰ ਇੱਥੇ ਪਤਾ ਵੀ ਨਹੀਂ ਸੀ ਆਏ ਨਾ ਸੀ ਨਾ ਕੋਈ ਸ਼ਾਦੀ ਕੀਤੀ ਸੀ ਨਾ ਕਦੀ ਕੀਤੇ ਆਏ ਨਾ ਕਦੀ ਕੀਤੇ ਗਏ ਘਰਾਂ 'ਚ ਹੀ ਰਹਿਣਾ ਧੀਆਂ ਨੂੰ ਕਿਹੜਾ ਕੋਈ ਕਿਤੇ ਲੈ ਕੇ ਜਾਂਦਾ ਸੀ ਤੇ ਉਹ ਜਿੰਨੇ ਵੀ ਸੀਗੇ ਨਾ ਸਾਰੀਆਂ ਸਿਦਰੀਆਂ ਜਾ ਕੇ ਕੰਧਾਂ ਨਾਲ ਜੇ ਉੱਥੇ ਰੱਖ ਦੋ ਉਹ ਜੁੜ ਗਈਆਂ ਸਾਰੀਆਂ ਟੁੱਟ ਟੁੱਟ ਗਈ ਉਹ ਰਿਵਾਜ਼ ਹੀ ਨਹੀਂ ਮੈਂ ਕੋਈ ਕਸਟਰਡ ਸੈਟ ਮੈਂ ਨਾ ਅੰਮੀ ਕੋਈ ਚੀਜ਼ ਅਗਲੇ ਦੇ ਇਸਤੇਮਾਲ ਦੀ ਚੀਜ਼ ਦੱਸੋ ਸਿਦਰੀਆਂ ਇੰਨੀਆਂ ਕੀ ਕਰਨੀਆਂ ਹੁਣ ਨਾ ਬਾਜੀ ਮੈਂ ਅੰਮੀ ਜੀ ਨਾਲ ਗਿਆ ਨਾ ਮੈਂ ਅੰਮੀ ਜੀ ਨੂੰ ਦੱਸਿਆ ਸੀ ਮੈਂ ਕਿਹਾ ਅੰਮੀ ਜੀ ਇੱਕ ਵਾਟਰ ਸੈਟ ਲੈ ਦਿਓ ਤੇ ਇੱਕ ਜਿਹੜਾ ਵਾ ਨਾ ਆ ਲੈ ਦਿਓ ਚਲੋ ਕੰਮ ਸੇ ਕੰਮ ਪਰਲਿਆਂ ਦੇ ਕੰਮ ਵੀ ਆਉਣ ਠੀਕ ਹੈ ਨਾ ਤੇ ਚਲੋ ਪਰਲੇ ਕੋਈ ਇਸਤੇਮਾਲ ਵੀ ਕਰ ਲੈਣਗੇ ਚਲੋ ਬੰਦਾ ਕੋਈ ਯਾਦ ਵੀ ਕਰਦਾ ਕਿ ਹਾਂ ਜੀ ਫਲਾਂ ਬੰਦੇ ਨੇ ਸਾਨੂੰ ਕੋਈ ਚੀਜ਼ ਦੇ ਕੇ ਦਿੱਤੀ ਆ ਜਿਹੜੀਆਂ ਚੀਜ਼ਾਂ ਅਸੀਂ ਘਰਾਂ 'ਚ ਆਪ ਖੁਦ ਇਸਤੇਮਾਲ ਕਰਦੇ ਹਾਂ ਉਵੇਂ ਦੀ ਚੀਜ਼ ਲੈ ਕੇ ਆਉਂਦੀ ਅਸੀਂ ਅੱਛਾ ਜੀ ਮਾਸ਼ਾਅੱਲਾ ਬਹੁਤ ਪਿਆਰਾ ਮੈਨੂੰ ਸਭ ਤੋਂ ਸਿੰਪਲ ਇਸ ਤਰ੍ਹਾਂ ਦਾ ਨਾ ਵਾਈਟ ਹਾਂਜੀ ਪਸੰਦ ਆ ਮੈਨੂੰ ਉਹ ਪ੍ਰਿੰਟਾਂ ਪੁੰਟਾਂ ਉਹ ਵੀ ਸੀਗੇ ਮੈਂ ਕਿਹਾ ਨਹੀਂ ਉਹ ਨਹੀਂ ਮੈਨੂੰ ਪਸੰਦ ਆ ਸਿੰਪਲ ਸਾਦਾ ਸੋਹਣਾ ਲੱਗਦਾ ਵਾ ਸਿੰਪਲ ਜੱਗ ਤੋਂ ਸਿੰਪਲ ਕਲਾਸ ਖੜੇ ਤੋਂ ਮੋਇਸ ਗਲਾਸ ਹੋਇਸ ਬੇਟਾ ਟੂਟ ਜਾਏਗਾ ਕਿਸੇ ਦਾ ਗਿਫਟ ਹੈ ਮੈਂ ਸਿਰ ਕੋ ਬਸ ਨਹੀਂ ਦੋ ਕੱਢੋ ਨਾ ਮਾਸ਼ਾਅੱਲਾ ਸੋਹਣਾ ਵਾ ਵਾਟਰ ਸੈੱਟ ਬਹੁਤ ਨਾਈਸ ਆ ਤੇ ਆ ਜਿਹੜਾ ਅਸੀਂ ਘਰ ਇਸਤੇਮਾਲ ਕਰ ਰਹੇ ਹਾਂ ਐਵੇਂ ਦਾ ਹੀ ਆ ਜੇ ਚਾਹੇ ਤੁਹਾਨੂੰ ਵੀ ਅਸੀਂ ਕੋਲਡ ਡਰਿੰਕ ਦਿੱਤੀ ਸੀ ਉਹ ਵੀ ਥੋੜਾ ਐਵੇਂ ਦਾ ਅਸੀਂ ਖੁਦ ਵੀ ਜਿਹੜੇ ਘਰਾਂ 'ਚ ਇਸਤੇਮਾਲ ਕਰਦੇ ਹਾਂ ਵੈਸੀ ਹੀ ਚੀਜ਼ ਲੈ ਕੇ ਬਹੁਤ ਅੱਲਾ ਕੰਮ ਜਿਹਦੇ ਵਾਸਤੇ ਤੁਸੀਂ ਲਿਆਏ ਆ ਤੇ ਵਰਤਨਾਂ ਨਸੀਬ ਕਰੇ ਉਹਨਾਂ ਨੂੰ ਵੀ ਤੇ ਐਜ ਆ ਹੁਣ ਪੈਕ ਕਰੋ ਮੈਂ ਵਿਸ਼ ਕਰੋ ਪੈਕ ਕੋਈ ਇਸ ਤਰ੍ਹਾਂ ਨਹੀਂ ਨਹੀਂ ਪਹਿਲੇ ਐ ਉਹ ਕਰੋ ਨਾ ਹਾਂਜੀ ਇਹ ਬਾਜੀ ਆ ਜਿਹੜਾ ਆਪਣੇ ਮਹੱਲੇ 'ਚ ਨਹੀਂ ਬਾਈ ਇਹ ਉਹਨਾਂ ਕੋਲ ਲੈ ਕੇ ਆਉਂਦਾ ਥੱਕ
ਮੈਂ ਕਿ ਉਦੋਂ ਅਸੀਂ ਛੋਟੇ ਹੁੰਦੇ ਸੀਗੇ ਹਾਂਜੀ ਤੇ ਫਿਰ ਅਮੀ ਨਾ ਨੂੰ ਨਾਲੇ ਉਹ ਬਥੇਰਾ ਫਿਰ ਵੀ ਲੈਂਦੇ ਤੁਰ ਕੇ ਇੱਥੋਂ ਜਾਣਾ ਬੱਸਾਂ ਤੇ ਸ਼ਹਿਰ ਉਹ ਵੀ ਥੱਕ ਜਾਂਦੀ ਚਾਹੀ ਉਹਦੇ ਨਾਲ ਮੋਟਰਸਾਈਕਲ ਤੇ ਗਿਆ ਸਾਰਾ ਦਿਨ ਅੱਛਾ ਜੀ ਮੇਰੇ ਬੇਟੇ ਨੇ ਇੰਨਾ ਤੇਜ਼ ਬੁਖਾਰ ਆ ਨਾ ਮੇਰੇ ਛੋਣੇ ਕਾਕੇ ਨੂੰ ਸੁਬਾ ਦੀ ਬਹੁਤ ਜ਼ਿਆਦਾ ਨੇ ਚਲਾਈ ਉਹ ਅਨਾਇਆ ਵਾਲੀ ਗੱਡੀ ਜਾਣਾ ਜਾ ਮੇਰੇ ਕੋਲ ਘਰ ਪਾ ਲਿਓ ਕੀ ਵਾਪਸ ਕਰਾਂ ਇੰਨਾ ਸੋਹਣਾ ਪ੍ਰਿੰਟ ਹੈ ਨਾ ਤੁਹਾਨੂੰ ਸੱਜੇਗਾ ਤੇ ਫਿਰ ਨਾਸ ਉਹ ਸੱਜੇਗਾ ਕਹਿੰਦੀ ਨਾ ਜ਼ਿਆਦਾ ਦੇਰ ਪਾਣਾ ਹੋਵੇ ਥੋੜੀ ਦੇਰ ਪਾ ਕੇ ਸੰਦੇ ਦਾਂਗੇ ਜਿਹੜਾ ਸੁੰਗਣ ਇਕੱਠਾ ਹੋਣਾ ਫਿਰ ਹੋ ਜਾਂਦਾ ਵਾ ਵਿੱਚ ਮਾਇਆ ਮਾਇਆ ਨਿਕਲ ਜਾਂਦੀ ਹੈ ਮੈਂ ਵੀ ਆਪਣੇ ਜਿੰਨੇ ਸੀ ਤੇ ਸਾਰੀ ਰਾਤ ਸੀਟਿੰਗ ਕੀਤੀ ਪੇਤੇ ਨੇ ਤੁਸੀਂ ਮੇਰੇ ਸੁਪਨੇ ਪਾਏ ਨੇ ਉਹ ਦੁਕਾਨ ਵਾਲੇ ਇਹੀ ਕਹਿੰਦੇ ਲੋਕ ਕਹਿੰਦੇ ਸ਼ੀਲਿੰਗ ਜ਼ਿਆਦਾ ਕਰਨਾ ਮੈਂ ਨਾ ਆ ਚਿੜੀ ਨੇ ਬਣਾਇਆ ਨਾ ਇੱਥੇ ਘੋਂਸਲਾ ਤੇ ਮੈਂ ਨਾ ਸਾਡੇ ਇੱਕ ਦਫਾ ਨਾ ਉਹ ਚਿੜੀ ਪੱਖੇ ਤੇ ਚਲਾ ਕੇ ਨਾ ਉਹ ਮਰ ਗਈ ਸੀਗੀ ਮੈਂ ਜਿੰਨੇ ਦਿਨ ਉਹ ਇੱਥੇ ਰਹੀ ਮੈਂ ਆਪਣੇ ਰੂਮ ਦਾ ਪੰਖਾ ਨਹੀਂ ਚਲਾਇਆ ਹਾਂਜੀ ਹੁਣ ਚੱਲ ਗਈ ਹੁਣ ਮੈਂ ਫਿਰ ਵੀ ਉਤਾਰਿਆ ਨੀ ਮੈਂ ਕਿਹਾ ਸ਼ਾਇਦ ਵਾਪਸ ਆਵੇ ਲੇਕਿਨ ਹੁਣ ਚੱਲ ਗਈ ਇਸ ਦਾ ਅੰਦਾਜ਼ਾ ਨਹੀਂ ਆ ਕੁਛ ਭੈਣ ਭਾਈ ਕਹਿੰਦੇ ਆ ਜਾਂ ਵੀ ਜਿਸ ਘਰਾਂ 'ਚ ਚਿੜੀਆਂ ਘੋਂਸਲੇ ਬਣਾਉਣ ਜਾਂ ਸ਼ਾਰਕਾਂ ਜਿਹੜੀਆਂ ਬਣਾਉਣ ਉਸ ਘਰ ਬਹੁਤ ਜ਼ਿਆਦਾ ਰਿਜ਼ਕ ਆਉਂਦਾ ਹੈ ਕਬੂਤਰ ਤਾਂ ਮੈਂ ਨਾ ਰਾਤੀ ਸੁਣ ਰਿਹਾ ਸੀ ਕਿ ਜਿਸ ਘਰ ਕਬੂਤਰ ਅੰਡੇ ਦੇ ਦੇਵੇ ਨਾ ਕਬੂਤਰ ਆ ਕੇ ਤੇ ਜਿੱਥੇ ਰਹਿਣ ਲੱਗ ਜਾਣ ਤੇ ਉਸ ਘਰ ਨਾ ਰਹਿਮਤ ਹੁੰਦੀ ਆ ਤੇ ਉਹ ਅੱਛੇ ਦੀ ਨਿਸ਼ਾਨੀ ਹੁੰਦੀ ਆ ਅੱਛੀ ਚੀਜ਼ ਹਾਂ ਜੀ ਲੇਕਿਨ ਅਕਸਰ ਮੈਂ ਵੀ ਸੁਣੀਆਂ ਕਾਫੀ ਗੱਲਾਂ ਪਰਿੰਦਿਆਂ ਦੇ ਨੇ ਕਹਿੰਦੇ ਨਹੀਂ ਓਏ ਮੇਰਾ ਛਾਪਰ ਆ ਤੇ ਮੇਰਾ ਛਾਪਰ ਆ ਕਬੂਤਰ ਨੇ ਆਪਣੇ ਬੱਚੇ ਕੱਢੇ ਨੇ ਹਾਂ ਇਧਰ ਨੂੰ ਮੂੰਹ ਕਰਿਓ ਆਹੋ ਇਧਰ ਨੂੰ ਕਰਿਓ ਹਾਂ ਮੇਰੇ ਘਰ ਵੀ ਆ ਗੇਟ ਦੇ ਨਾ ਲੱਗੇ ਆ ਤੇ ਕੁਛ ਭੈਣ ਭਈਏ ਵੀ ਕਹਿੰਦੇ ਕਿ ਇਹਨਾਂ ਨੂੰ ਕੁਛ ਨੀ ਕਹਿਣਾ ਚਾਹੀਦਾ ਵੀ ਇੱਕ ਦੌਲਤ ਦੀ ਨਿਸ਼ਾਨੀ ਹੁੰਦੀ ਆ ਤੇ ਦੇਖੋ ਹੁਣ ਸਾਨੂੰ ਤੇ ਇੰਨਾ ਸਾਡੇ ਤੇ ਦਾਦੀ ਦਾਦਾ ਜੀ ਦਾ ਕੰਧਾ ਥੱਲੇ ਉਦੋਂ ਵੀ ਤੇ ਬੜੀ ਅਸੀਂ ਗਾਹ ਹੋਣੀ ਤੇ ਅੱਲਾ ਦੀ ਬਥੇਰੇ ਅੱਲਾ ਦਾ ਸ਼ੁਕਰ ਆ ਰਹਿਮਤ ਅੱਲਾ ਦੀ ਮਾਲਕੋ ਵੀ ਕੀੜੇ ਦਾ ਆਲੇ ਦੁਆਲੇ ਸਾਡੇ ਨੂੰ ਕਮਰੇ ਵਿੱਚ ਮੇਰੇ ਬੈੱਡ ਥੱਲੇ ਪੌੜੇ ਕੀੜਿਆਂ ਦਾ ਅੱਬਾਸ ਨੂੰ ਮੈਂ ਇੱਕ ਗ੍ਰਾਂਟ ਪਾ ਦਿੱਤੀ ਅੱਛਾ ਮੈਂ ਨਾ ਕਦੀ ਨਹੀਂ ਮਾਰਿਆ ਨਾ ਇਹਨਾਂ ਨਹੀਂ ਮਾਰਦਾ ਮੈਂ ਫਿਨੀ ਨਹੀਂ ਮੁੱਟੀ ਕੱਢਣੀ ਆ ਉਹ ਕਹਿੰਦਾ ਆਪੇ ਪਾਣੀ ਜਾਂ ਪਾਣੀ ਮੈਂ ਤਾਂ ਨਹੀਂ ਹਾਂ ਬਸ ਉਹਨੇ ਮੈਂ ਨਹੀਂ ਪਾਣੀ ਹਾਂ ਕਹਿੰਦੇ ਦਵਾਈ ਨਹੀਂ ਪਾਣੀ ਚਾਹੀਦੀ ਕੁਝ ਨਹੀਂ ਕਹਿਣਾ ਚਾਹੀਦਾ ਹਾਂਜੀ ਅੱਛਾ ਚਲੋ ਜੀ ਵਲੌਗ ਦੇ ਇੱਥੇ ਐਂਡ ਕਰਦੇ ਹਾਂ ਗਰਮੀ ਬਹੁਤ ਅੱਲਾ ਹਾਫਿਜ਼